अस्सलाम वालेकुम, सत श्री अकाल, वेलकम टू आवर चैनल पंजाबी टोला। वी होप कि तुसी सब सारे ठीक होवोगे। ते अज असी तुहाडे सामने एक पंजाबी मूवी दा रिएक्शन लैके आए हैं कि साढ़े सारे दोस्तों ने दस्या कि पाकिस्तान और इंडिया की पंजाब की कोलैबोरेशन नाल एक मूवी बन रही है, जिस विच पाकिस्तान के पंजाबी एक्टर जिहड़े बहुत वजे वड्डे पाकिस्तान के लैजेंडरी नाम वा उन्हां नूं उन्होंने कास्ट किया वा। तो मूवी का नाम चल मेरा पुत। तो अज असी उसका ट्रेलर तुहाडे सामने उसका रिएक्शन देंगे। वी होप कि तुहानूं चंगा लगेगा। उस वक्त तुसीं वी सानूं साडे रिएक्शन दे बारे दस्सणा कि तुहानूं साडा रिएक्शन कैसा लगा। तो अज इदां सी कि संडे दा दिन सी ते साडे दोस्त सारे इकट्ठे होए सी, असीं सोचा कि चलो सब इकट्ठे ही हो के इसका भी असीं रिएक्शन दिंदे आ। तो फिल्म दे डायरैक्टर हैगे जी जमजोत सिंह जी, और एक्टर हैगे जी अमरिंदर गिल, समित चाल, हरदीप गिल। फिल्म का चल मेरा पुत का म्यूजिक दिता है जी डॉक्टर जोस ने, जिहड़ा कि बहुत वड्डा नाम है, तुसीं सारे उहनूं जाणदे हो। ते उस तो बाद गुरचरण सिंह है, वह भी बहुत बड़े म्यूजिक डायरेक्टर ने, उन्होंने भी तुसी जानते हो। उस तो बाद इहदे विच पाकिस्तान के बहुत बड़े फनी एक्टर्स ने जिन्हों का नाम इफ्तिखार ठाकुर है, उन्होंने तुसी जानते हो कि बहुत बड़े फनी ने और बहुत बड़ा एक्ट है, उन्होंने नाम है एक पाकिस्तान च। ते नासिर चनियोटी है, वह भी बहुत बड़े पाकिस्तान के जिहड़े ने फनी एक्टर्स ने। उस तो बाद अकरम उदास ने, इन्हां तिना एक्टर नूं तुसी बहुत ज़्यादा अच्छी तरह जानते हो। तो पाकिस्तान च इन्होंने बहुत अच्छिया अच्छिया ड्रामे किए ने, फनी ड्रामे किए ने, तुसी सब इंजॉय करते हो, देखते हो, असी भी इंजॉय करते हैं, देखते हैं। तो उम्मीद करते हैं कि तुहानूं इस फिल्म दे विच इन्हां दा एक्ट बहुत ज़्यादा पसंद आया होएगा, तो तुसी इंजॉय करोगे। तो इस फिल्म का हुण असी ट्रेलर देखते हैं, तो रिएक्शन दिंदे हां, तुसी सानूं कमेंट च दसो ਅਤੇ ਮੂਵੀ ਦਾ ਤੁਹਾਨੂੰ ਟ੍ਰੇਲਰ ਕਿਸ ਤਰ੍ਹਾਂ ਲੱਗਾ। ਅਤੇ 26 ਜੁਲਾਈ ਨੂੰ ਇਹ ਮੂਵੀ ਰਿਲੀਜ਼ ਹੋ ਰਹੀ ਹੈ, ਅਤੇ ਤੁਸੀਂ ਆਪਣੇ ਕਰੀਬੀ ਸਿਨੇਮਾ 'ਤੇ ਜਿੱਥੇ ਵੀ ਮੂਵੀ ਲੱਗੀ ਹੈ ਜ਼ਰੂਰ ਦੇਖਣਾ ਆਪਣੇ ਦੋਸਤਾਂ ਨਾਲ। ਹੁਣ ਅਸੀਂ ਇਹਦਾ ਰਿਐਕਸ਼ਨ ਦਿੱਤੇ ਦਿੰਦੇ ਹਾਂ ਮੂਵੀ 'ਤੇ, ਅਤੇ ਦੇਖਦੇ ਹਾਂ ਇਸ ਮੂਵੀ ਦਾ। ਚਲੋ ਜੀ, ਲੈਟਸ ਚੈੱਕ ਇਟ ਆਊਟ ਕਿ ਟ੍ਰੇਲਰ ਦੇਖਦੇ ਹਾਂ, ਔਰ ਅਸੀਂ ਵੀ ਦੇਖਦੇ ਹਾਂ ਕਿ ਟ੍ਰੇਲਰ ਕੀ ਆਇਆ ਔਰ ਇਹਨਾਂ ਨੇ ਕੀ ਬਣਾਇਆ। ਔਰ ਹੋਪ ਤੁਹਾਨੂੰ ਵੀ ਸਭ ਨੂੰ ਵੀਡੀਓ ਬਹੁਤ ਵਧੀਆ ਲੱਗੀ ਹੈ, ਜਿਸ ਹਿਸਾਬ 'ਤੇ ਇਹਦੇ ਵਿਊਅਰ ਵੱਧ ਰਹੇ ਆ। ਔਰ ਲੈਟਸ ਚੈੱਕ ਇਟ ਆਊਟ ਟੁਗੈਦਰ ਕਿ ਮੂਵੀ ਦਾ ਟ੍ਰੇਲਰ ਕੈਸਾ ਆਇਆ। बल्ले ओए शेर जवाना, तेरे तो सदके जाना, पंजाब दे आ किरसाना, तू शिफटा नाल मत्था ला। डैडी पैरी पैना, दिहाड़ियां दस किन्नी लगियां पिछले हफ्ते? 4 दिहाड़ियां लगियां मेरे डैडी। ओ यार बिल्ले, 5 नहीं लगियां दिहाड़ियां। ओ भरावा तेरी नहीं पुछियां, डैडी मेरी 4 ही लगियां। ओदियां 5 कितों लगियां? ले गल करा मेरी इहदे नाल। सत श्री अकाल। सत श्री अकाल। ओ काका तू आप पक्का इत्थे? या या या, ब्रिटिश पासपोर्ट। हां जी। ओ या या, तू मेनू सिर दा ठग लगण डिया, बच के रही यार। तू तेरा गाना सुने बिना मैनू नींद नहीं आती। ओ नहीं चाचा, अज नहीं, को हाल टुटे पए आ। उठोगे के पुलिस दी आवाज कटा? ओदे मूरे ता 150 दी स्पीड ते भज दियो। पता की रात बड़ी मुश्किल लंघी है यार, मैनू तो कोई परेशानी नहीं हुई। राती में लगा किसी ने मेरा मुंह चटया, उठ के वेख्या तो कुत्ता। मैं आख्या दुर दुर, ओदा मालक नु लै गया, मैनू तो कोई परेशानी नहीं हुई। नहीं नहीं, सड़कां ते सौण दी टेंशन मैनू भी कोनी, कोई भी मेरी केड़ी फड़ के किसी ने टिंड कर देनी। अब अस्सलाम वालेकुम। मैं काम थे जी। केड़े काम थे? यूके दा वजीर आजम लग गया ना, जेडे बंदे ने मैंने इत्थे भेजे, टब्बे तुलवाता उन्हें, सफाई कर रहे हैं। यार वैसे मुछा तो वेख, लगदा कुत्ती लकड़ा लेके जा रही है। सेल्फी बनाउनी जे के रिश्ता देना जे? ओए ते अपना बंदा है। चलो चलो, जिन्हां नूं अपने मुल्क के साइकिल कोई नहीं किराए ते देंदा, ओ यूके दा वीजा लेके आ जांदे ने। किधर नूं पंजाब जा के साना? अगे प्रोग्राम तो लेट हो गया। चल एक आइटम सुना दे, जे चंगी लगी ते तैनूं लिफ्ट दे देंगे। फिर बिलकुल अपना घर नहीं समझना। तू सामने बाथरूम जाना? जे तुसी जाना तुसी पहले चले। नहीं तुसी जाओ, कमरे का किराया रहन दे, आइंदा तू मेरे नाल तय कर मंथली की देनी। रकम ज्यादा होंदी तुहाडे कोल, नाल गनमैन रखा करो। मशीन वेली है? नहीं, विच डंगर बन्ने ने। ਇੱਥੇ ਇਹੋ ਜਿਹੇ ਲੋਕੀ ਜਿਨ੍ਹਾਂ ਨੂੰ ਇੰਨਾ ਚਿਰ ਹੋ ਗਿਆ ਬਾਹਰ ਆਇਆ ਨੂੰ, ਹਾਲੇ ਵੀ ਚੌਂਕ 'ਚ ਇੰਝ ਖਲੋਤੇ ਹੁੰਦੇ ਜਿਵੇਂ ਚੂਹੀ ਦੇ ਚਾਕੂ ਵੱਜਾਂ ਦਾ। ਯਾਰ ਤੂੰ ਕੁੜੀ ਲੱਭਣ ਆਇਆ, ਤੂੰ ਇੱਥੇ ਆ ਬੁੱਤ ਵੇਖੀ ਜਾਣ? ਡਿਜ਼ਾਈਨ ਤੇ ਚੈੱਕ ਕਰ ਲਈਏ ਨਾ।
ਤੂੰ ਲੰਮੀ ਜੀ ਵੇਖ ਲਾ ਫਿਰ ਤੁਹਾਡੇ ਘਰ ਇੱਕ ਵੀ ਨਹੀਂ ਹੈਗੀ। ਚੱਲ ਦੱਸ ਕੀ ਗੱਲ ਕਰਨੀ। ਸਮਝ ਨਹੀਂ ਆ ਰਹੀ ਯਾਰ ਕਿਵੇਂ ਕਵਾਂ। ਬੋਲ। 2000 ਪਾਉਂਡ ਚਾਹੀਦੇ ਯਾਰ ਧਾਰੇ। ਤੂੰ ਇੰਨੀ ਦੂਰੋਂ ਮੈਨੂੰ ਪੈਸੇ ਮੰਗਣ ਲਈ ਬੁਲਾਇਆ ਉਧਾਰੇ? ਮੈਂ ਕਿਹਾ ਸਾਹਮਣੇ ਮੰਗਦਾ, ਤੈਨੂੰ ਨਾ ਕਰਦੀ ਨੂੰ ਸੰਗ ਤੇ ਲੱਗੂਗੀ। ਮੇਰੇ ਪਿਓ ਨੇ ਮੈਨੂੰ ਕਰਜ਼ਾ ਲੈ ਕੇ ਭੇਜਿਆ ਇੱਥੇ। ਰੋਜ਼ ਲੈਣ ਦੇ ਨਾਲ ਘਰੇ ਗੇੜੇ ਮਾਰਦੇ ਆ। ਭੁੱਖੇ ਰਹਿ ਰਿਹਾ, ਦਿਹਾੜੀਆਂ ਲਾਉਂਦੇ, ਕੀ ਕਰੀ ਯਾਰ ਦੱਸ ਤੂੰ ਮੈਨੂੰ। ਜੀ ਜਿੱਦਾਂ ਕਿ ਅਸੀਂ ਸਾਰਿਆਂ ਨੇ ਟ੍ਰੇਲਰ ਵੇਖਿਆ ਔਰ ਨੋ ਡਾਊਟ ਕਿ ਮੂਵੀ ਬਹੁਤ ਹੀ ਵਧੀਆ ਲੱਗ ਰਹੀ ਹੈ। ਜਿੱਦਾਂ ਕਿ ਜਿਸ ਤਰ੍ਹਾਂ ਪਾਕਿਸਤਾਨੀ ਦਾ ਜਾਂ ਡਾਇਰੈਕਟਰਸ ਨੇ ਜਿਸ ਤਰ੍ਹਾਂ ਪਰਫੋਰਮ ਕੀਤਾ, ਔਰ ਤੁਸੀਂ ਸਭ ਜਿੱਦਾਂ ਕਿ ਉਹਨਾਂ ਨੂੰ ਜਾਣਦੇ ਹੋ ਜਿਸ ਤਰ੍ਹਾਂ ਦੇ ਜਿਸ ਪਾਏ ਦੇ ਉਹ ਐਕਟਰਸ ਆ, ਔਰ ਅਮਰਿੰਦਰ ਗਿੱਲ ਦੀ ਵੀ ਨੋ ਡਾਊਟ ਬਹੁਤ ਹੀ ਆਲਾ ਐਕਟਿੰਗ ਲੱਗ ਰਹੀ ਹੈ, ਬਹੁਤ ਹੀ ਸਟਰੋਂਗ ਰੋਲ ਲੱਗ ਰਿਹਾ ਉਹਨਾਂ ਦਾ ਇਸ ਦੇ ਵਿੱਚ। ਔਰ ਜਿੱਦਾਂ ਜਿੰਨੀ ਮੂਵੀ ਸਾਨੂੰ ਫਨੀ ਲੱਗ ਰਹੀ ਹੈ, ਇਸ ਦੇ ਨਾਲ ਨਾਲ ਮੂਵੀ ਬਹੁਤ ਜ਼ਿਆਦਾ ਇਮੋਸ਼ਨਲ ਵੀ ਜੁੜੀ ਹੈ ਕਿ ਜਿੱਦਾਂ ਅਸੀਂ ਪਰਦੇਸਾਂ 'ਚ ਰਹਿੰਦੇ ਹਾਂ, ਸਾਨੂੰ ਪਤਾ ਵਾ ਕੀ ਮੁਸ਼ਕਿਲਾਂ ਹੁੰਦੀਆਂ ਵਾ, ਸਾਨੂੰ ਕਿੱਦਾਂ ਕਿੱਦਾਂ ਟਾਈਮ ਵੇਖਣਾ ਪੈਂਦਾ ਵਾ, ਸਾਨੂੰ ਆਪਣੇ ਘਰਾਂ ਤੋਂ ਦੂਰ ਆ, ਸਭ ਕੁਝ ਵੇਚ ਵਟਾ ਕੇ ਅਸੀਂ ਆਉਂਦੇ ਹਾਂ ਨਵੇਂ ਨਵੇਂ ਖੁਆਬ ਨਾਲ ਲੈ ਕੇ, ਔਰ ਮੂਵੀ ਦੇ ਵਿੱਚ ਉਹਦੇ ਬਾਰੇ ਵੀ ਦੱਸਿਆ ਗਿਆ ਵਾ। ਵੀ ਹੋਪ ਕਿ ਮੂਵੀ ਜਦੋਂ ਆਊਗੀ ਤਾਂ ਉਹ ਬਹੁਤ ਹੀ ਬਲੋਕਬਸਟਰ ਹੋਏਗੀ, ਔਰ ਬਹੁਤ ਹੀ ਜਿੱਦਾਂ ਕਿ ਪਾਕਿਸਤਾਨ ਔਰ ਇੰਡੀਆ ਪੰਜਾਬ ਦੀ ਕੋਈ ਪਹਿਲੀ ਕੋਲੈਬਰੇਸ਼ਨ ਹੈ ਜਿਹੜੀ ਰਿਲੀਜ਼ ਹੋ ਰਹੀ ਹੈ ਹਾਲੇ ਤੱਕ ਸਾਡੇ ਹਿਸਾਬ ਨਾਲ। ਇਸ ਤੋਂ ਪਹਿਲੇ ਕੋਈ ਇੱਦਾਂ ਦੀ ਕੋਲੈਬਰੇਸ਼ਨ ਰਿਲੀਜ਼ ਨਹੀਂ ਹੋਈ, ਅਤੇ ਦੇਖੋ ਹੁਣ ਅਸੀਂ ਹੋਪ ਕਰਦੇ ਹਾਂ ਕਿ ਮੂਵੀ ਬਹੁਤ ਹੀ ਵਧੀਆ ਹੋਊਗੀ, ਅਤੇ ਇੱਦਾਂ ਵੀ ਅਸੀਂ ਇਸ ਤਰ੍ਹਾਂ ਦੀਆਂ ਮੂਵੀਆਂ ਦੇ ਦੇਖਣ ਦਾ ਹੋਰ ਸਾਨੂੰ ਮੌਕਾ ਮਿਲੇ, ਸਾਡੇ ਪਾਕਿਸਤਾਨੀ ਐਕਟਰਸ ਵੀ ਆਉਣ ਇੱਥੇ, ਉਸ ਤੋਂ ਬਾਅਦ ਇੰਡੀਅਨ ਐਕਟਰਸ ਵੀ ਉੱਥੇ ਜਾਣ ਅਤੇ ਦੋਵੇਂ ਕੋਲੈਬਰੇਸ਼ਨ ਨਾਲ ਅੱਛੀਆਂ ਮੂਵੀਆਂ ਬਣਾਉਣ, ਅਤੇ ਸਾਨੂੰ ਅੱਛੀਆਂ ਅੱਛੀਆਂ ਮੂਵੀਆਂ ਦੇਖਣ ਦਾ ਮੌਕਾ ਮਿਲੇ, ਤਾਂ ਕਿ ਅਸੀਂ ਖੁਸ਼ ਰਹੀਏ ਔਰ ਅੱਛੀਆਂ ਫਨੀ ਮੂਵੀਆਂ ਦੇਖੀਏ। ਅਤੇ ਦੋ ਇੰਡੀਆ ਦੇ ਔਰ ਪੰਜਾਬ ਦੇ ਔਰ ਸਾਡੇ ਪਾਕਿਸਤਾਨੀ ਐਕਟਰਾਂ ਨੇ ਇਸ ਮੂਵੀ ਦੇ ਵਿੱਚ ਬਹੁਤ ਅੱਛਾ ਐਕਟ ਕੀਤਾ ਅਤੇ ਬਹੁਤ ਫਨ ਕ੍ਰੀਏਟ ਕੀਤਾ, ਅਤੇ ਸਭ ਨੂੰ ਪਸੰਦ ਆਏਗੀ ਇਹ ਮੂਵੀ, ਅਤੇ ਤੁਸੀਂ ਵੀ ਜ਼ਰੂਰ ਦੇਖਣਾ, ਇੰਜੋਏ ਕਰਨਾ ਇਸ ਮੂਵੀ ਨੂੰ, ਅਤੇ ਬਾਕੀ ਬੁਰੀ ਗੱਲ ਐਸੀ ਨਹੀਂ ਕਿ ਕੋਈ ਮਾਂ ਭੈਣ ਦੇ ਵਿੱਚ ਬਹਿ ਕੇ ਬੰਦਾ ਕੋਈ ਗੱਲ ਸੁਣ ਨਹੀਂ ਸਕਦਾ ਜਾਂ ਦੇਖ ਨਹੀਂ ਸਕਦਾ, ਟ੍ਰੇਲਰ ਤੋਂ ਸਾਨੂੰ ਕੋਈ ਏਦਾਂ ਦੀ ਗੱਲ ਨਹੀਂ ਲੱਗੀ, ਔਰ ਅਸੀਂ ਹੋਪ ਕਰਦੇ ਹਾਂ ਕਿ ਮੂਵੀ ਵੀ ਏਦਾਂ ਦੀ ਹੋਏਗੀ ਜਿਹੜੀ ਸਾਡੇ ਕਲਚਰ ਨੂੰ ਪਿੱਛੇ ਨਾ ਛੋੜੇ, ਔਰ ਉਹ ਮੂਵੀ ਦਾ ਟ੍ਰੇਲਰ ਸਾਨੂੰ ਇਹ ਦੱਸਦਾ ਕਿ ਸਾਡੇ ਕਲਚਰ ਨੂੰ ਪਿੱਛੇ ਨਹੀਂ ਛੋੜ ਰਹੀ ਸਾਡੀ ਮੂਵੀ। ਬਿਲਕੁਲ, ਜ਼ਬਾਨ ਸਾਡੀ ਸੇਮ ਆ, ਸਾਰਾ ਕੁਝ ਬੋਲ ਆ, ਬਾਕੀ ਐਂਡ ਆ ਜੀ ਅਮਰਿੰਦਰ ਗਿੱਲ ਦੀ ਐਕਟਿੰਗ ਸਾਡੇ ਫੇਵਰੇਟ ਆ, ਬਹੁਤ ਜ਼ਿਆਦਾ ਪਸੰਦ ਕਰਦੇ ਹਾਂ, ਤਾਂ ਕਿ ਬਾਕੀ ਸਾਡੇ ਫੇਵਰੇਟ ਜੀ ਇਫਤਖਾਰ ਠਾਕਰ, ਆਪਣੀ ਆਪਣੀ ਪਸੰਦ ਹੁੰਦੀ ਹੈ, ਬਾਕੀ ਇਹਨਾਂ ਨੇ ਮੈਂ ਤਾਂ ਕਿਹਾ ਇਹਨਾਂ ਨੇ ਕੀਤੀ ਹੋਣੀ ਹੈ ਐਕਟਿੰਗ, ਆਹ ਵੀ ਖੁੱਲ੍ਹੀ ਡੁੱਲੀ, ਬਾਕੀਆਂ ਨੇ ਪੂਰਾ ਪੂਰਾ ਚੰਦ ਲਾਈ ਮੂੰਹ ਵਿੱਚ, ਬਾਕੀ ਦੇ ਦੇਖਣ ਦੇ ਵਿੱਚ ਚਸ ਆਈ ਆ, ਬਾਕੀ ਨਹੀਂ ਦਾ ਤੁਸੀਂ ਵੀ ਦੇਖੋਗੇ। ਹੋਪ ਤੁਹਾਨੂੰ ਸਾਡਾ ਰਿਐਕਸ਼ਨ ਬਹੁਤ ਵਧੀਆ ਲੱਗਾ ਹੋਊਗਾ, ਔਰ ਇਸੇ ਤਰ੍ਹਾਂ ਵਧੀਆ ਵਧੀਆ ਰਿਐਕਸ਼ਨ ਤੁਹਾਡੇ ਸਾਹਮਣੇ ਲੈ ਕੇ ਆਉਂਦੇ ਰਹਾਂਗੇ, ਅਤੇ ਟਿਲ ਨੈਕਸਟ ਵੀਡੀਓ ਟਿਲ ਨੈਕਸਟ ਮਿਊਜ਼ਿਕ, ਆਪਣਾ ਬਹੁਤ ਸਾਰਾ ਖਿਆਲ ਰੱਖਣਾ, ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ, ਲਾਈਕ ਕਰੋ, ਕਮੈਂਟ ਕਰੋ, ਅਤੇ 26 ਜੁਲਾਈ ਨੂੰ ਇਹ ਮੂਵੀ ਦੇਖਣਾ ਨਾ ਭੁੱਲਣਾ, ਚੱਲ ਮੇਰਾ ਪੁੱਤ। ਸੋ ਟੇਕ ਕੇਅਰ, ਅੱਲਾ ਹਾਫਿਜ਼। ਅਤੇ ਮਿਊਜ਼ਿਕ ਅਤੇ ਸਾਡੇ ਇਹਦੇ ਵਿੱਚ